श्री अकाल, नमस्ते, सलाम। वेलकम बैक टू शेफ सोनी's किचन। और आज शेफ सोनी हमें क्या बना के सिखाएंगे? ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਚਿਕਨ ਸੀਖ ਕਬਾਬ ਕਿੱਦਾਂ ਬਣਦਾ। So, let's begin. ਭੁੱਲ ਗਿਆ ਸੀਗਾ ਦੱਸਣਾ, ਜਿਹਦੇ ਕਰਕੇ ਮੈਨੂੰ ਦੁਬਾਰਾ ਆਉਣਾ ਪਿਆ। ਇਹ ਜਿਹੜਾ ਚਿਕਨ ਸੀਖ ਕਬਾਬ ਦੇ ਨਾਲ ਮੈਂ ਤੁਹਾਨੂੰ ਉਹਦੇ ਨਾਲ ਇੱਕ ਛੋਟਾ ਜਿਹਾ ਹੋਰ ਵੀ ਦੱਸਾਂਗਾ, ਜੋ ਕਿ ਬਹੁਤ ਈਜ਼ੀ ਬਣ ਜਾਂਦਾ, ਜੈਸੇ ਕਿ ਚਿਕਨ ਸ਼ਾਮੀ ਕਬਾਬ, ਜੋ ਕਿ ਨਾਲ ਹੀ ਤੁਹਾਨੂੰ ਮੈਂ ਦਿਖਾ ਦੂੰਗਾ ਕਿੱਦਾਂ ਬਣਦਾ। कमेंट करके जरूर दस्सियो। Thank you for your patience. Thank you for watching the video. Please like, comment and share. Thank you.